ਤੋਂ ਅਸੀਂ ਦਿੱਲੀ ਦੇ ਵਿੱਚ ਲੈ ਕੇ ਚੱਲਦੇ ਹਾਂ ਜਿੱਥੇ ਅਮਰੀਕਾ 'ਚ ਇੰਡੀਆਨਾ ਤੋਂ ਸਿਕਸ ਪੈਕ ਦੇ ਫਾਊਂਡਰ ਡਾਇਰੈਕਟਰ ਗੁਰਿੰਦਰ ਸਿੰਘ ਖਾਲਸਾ ਮੌਜੂਦ ਰਹੇ ਨੇ। ਗੁਰਿੰਦਰ ਸਿੰਘ ਖਾਲਸਾ ਇੱਥੇ ਉਸ ਸੁਨੇਹੇ ਅਤੇ ਰੈਜ਼ੋਲਿਊਸ਼ਨ ਨੂੰ ਲੈ ਕੇ ਆਏ ਨੇ ਜਿਹੜਾ ਅਮਰੀਕਾ ਦੀ ਸੈਨੇਟ ਦੇ ਵਿੱਚ ਪੜਿਆ ਗਿਆ ਹੈ, ਔਰ ਇਸ ਰੈਜ਼ੋਲਿਊਸ਼ਨ ਦੇ ਵਿੱਚ ਸਿੱਖ ਭਾਈਚਾਰੇ ਦੀ ਅਮਰੀਕਾ 'ਚ ਮੌਜੂਦਗੀ ਅਤੇ ਉਹਨਾਂ ਦੇ ਅਮਰੀਕਾ 'ਚ ਯੋਗਦਾਨ ਨੂੰ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਦੇ ਉੱਤੇ ਯਾਦ ਕੀਤਾ ਗਿਆ, ਰੈਕੋਗਨਾਈਜ਼ ਕੀਤਾ ਗਿਆ। ਉਹਨਾਂ ਨੇ ਇੱਥੇ ਜਿੱਥੇ ਅਕਾਲ ਤਖਤ ਸਾਹਿਬ ਵਿਖੇ ਇਸ ਰੈਜ਼ੋਲਿਊਸ਼ਨ ਨੂੰ ਸੌਂਪਿਆ, ਉੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਹਵਾਲੇ ਵੀ ਇਸ ਰੈਜ਼ੋਲਿਊਸ਼ਨ ਨੂੰ ਕੀਤਾ ਹੈ। ਅਮਰੀਕਾ ਵਰਗੇ ਦੇਸ਼ ਵਿੱਚ ਸਿੱਖਾਂ ਦੀ ਵੱਖਰੀ ਪਛਾਣ ਬਣਾਉਣ ਵਾਲੇ ਗੁਰਿੰਦਰ ਸਿੰਘ ਖਾਲਸਾ ਜੀ ਅੱਜ ਪਹੁੰਚੇ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ, ਔਰ ਮਨਜਿੰਦਰ ਸਿੰਘ ਸਿਰਸਾ ਜੀ ਦੇ ਨਾਲ ਜਿਹੜੇ ਨੇ ਰੂਬਰੂ ਹੋਏ ਨੇ, ਵੱਖ ਵੱਖ ਚੀਜ਼ਾਂ ਦੇ ਉੱਤੇ ਗੱਲਬਾਤ ਵੀ ਹੋਈ ਹੈ। ਪਹਿਲਾਂ ਸਿਰਸਾ ਜੀ ਨਾਲ ਗੱਲ ਕਰਦੇ ਹਾਂ। ਸਿਰਸਾ ਜੀ, ਗੁਰਿੰਦਰ ਸਿੰਘ ਜੀ ਖਾਲਸਾ ਇੱਕ ਅਜਿਹੀ ਸ਼ਖਸੀਅਤ ਜਿਨ੍ਹਾਂ ਨੇ ਯੂ ਐਸ ਦੇ ਵਿੱਚ ਸਿੱਖਾਂ ਦੀ ਇੱਕ ਵੱਖਰੀ ਪਛਾਣ ਬਣਾਈ, ਅੱਜ ਤੁਹਾਡੇ ਕੋਲ ਪਹੁੰਚੇ ਨੇ, ਕੀ ਕੁਛ ਅੱਜ ਖਾਸ ਰਿਹਾ? ਦੇਖੋ, ਪਹਿਲਾਂ ਤਾਂ ਅਸੀਂ ਇਹਨਾਂ ਦਾ ਧੰਨਵਾਦ ਇਸ ਵਾਸਤੇ ਕਰਦੇ ਹਾਂ ਜੋ ਇਹਨਾਂ ਨੇ ਦਸਤਾਰ ਦੀ ਮਹੱਤਵਤਾ ਅਮਰੀਕਾ ਵਰਗੇ ਮੁਲਕ 'ਚ ਜਾ ਕੇ ਨਾ ਕੇਵਲ ਦੱਸੀ ਬਲਕਿ ਉਸਨੂੰ ਕਾਨੂੰਨ ਦਾ ਹਿੱਸਾ ਬਣਾਇਆ ਔਰ ਕਾਨੂੰਨੀ ਜਾਮਾ ਪਹਿਨਾ ਕੇ ਇਹ ਯਕੀਨੀ ਬਣਾਇਆ ਕਿ ਜੋ ਏਅਰਪੋਰਟਸ ਦੇ ਉੱਤੇ ਸਿੱਖਾਂ ਨੂੰ ਦਿੱਕਤ ਆਉਂਦੀ ਸੀ ਦਸਤਾਰ ਦੀ, ਉਹਦੇ ਵਾਸਤੇ ਕਾਨੂੰਨ ਬਣਾਇਆ ਜਾਵੇ। ਉੱਥੇ ਇਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ ਉੱਤੇ ਉੱਥੋਂ ਦੇ ਅਪਰ ਹਾਊਸ ਸੈਨੇਟ 'ਚੋਂ ਯੂਨੈਨਮਸਲੀ ਰੈਜ਼ੋਲਿਊਸ਼ਨ ਪਾਸ ਕਰਾਇਆ ਔਰ ਉਹਨਾਂ ਦੀ ਇਸ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸੈਲੀਬ੍ਰੇਸ਼ਨ ਨੂੰ ਲੈ ਕੇ। ਇਸੇ ਤਰੀਕੇ ਖਾਲਸਾ ਦਾ ਜਿਹੜਾ ਜਨਮ ਦਿਹਾੜਾ ਵਿਸਾਖੀ, ਉਸ ਨੂੰ ਲੈ ਕੇ ਵੀ ਇਹਨਾਂ ਨੇ ਆਪਣੇ ਸਟੇਟ ਇੰਡੀਆਨਾ ਜਿੱਥੋਂ 'ਤੇ ਨੇ ਔਰ ਬਾਕੀ ਸਟੇਟਸ ਅੰਦਰ ਉਸ ਨੂੰ ਨੈਸ਼ਨਲ ਡੇ ਦੇ ਰੂਪ ਅੰਦਰ ਲੋਕਾਂ ਨੂੰ ਇਹ ਮਹਿਸੂਸ ਕਰਾਉਣਾ ਕਿ ਤੁਹਾਡੇ ਲਈ ਇਹਦੀ ਕੀ ਇੰਪੋਰਟੈਂਸ ਆ ਔਰ ਕਿਉਂ ਤੁਹਾਨੂੰ ਉੱਥੋਂ ਦੀ ਕੰਟਰੀ ਦੇ ਇੱਕ ਸਟੇਟ ਜਿਹੜਾ ਉਸ ਨੂੰ ਆਪਣਾ ਨੈਸ਼ਨਲ ਡੇ ਮੰਨੇ, ਇੱਕ ਬਹੁਤ ਵੱਡੀ ਉਪਲਬਧੀ, ਇਹਨੂੰ ਸ਼ਾਇਦ ਅਲਫਾਜ਼ਾਂ ਦੇ ਅੰਦਰ ਨਹੀਂ ਕਿਹਾ ਜਾ ਸਕਦਾ। ਔਰ ਇਹੀ ਕਾਰਨ ਆ ਕਿ ਉੱਥੋਂ ਦੀ ਜਿਹੜੀ ਗਵਰਨਮੈਂਟ ਆ ਉਹਨਾਂ ਨੇ ਇਹਨਾਂ ਦੇ ਉੱਤੇ ਇੱਕ ਡਾਕੂਮੈਂਟਰੀ ਬਣਾਈ ਆ ਔਰ ਦੱਸਿਆ ਕਿ ਕਿਤਨਾ ਸਿੰਗਲ ਹੈਂਡਲੀ ਇੱਕ ਆਦਮੀ ਨੇ ਆਪਣੇ ਪੈਸ਼ਨ ਦੇ ਚੱਲਦੇ ਕਿਸ ਤਰੀਕੇ ਆਪਣੇ ਰਿਲੀਜਨ ਦੇ ਵਾਸਤੇ ਬਹੁਤ ਵੱਡੀ ਇਹ ਸਰਵਿਸ ਕੀਤੀ ਹੈ, ਡੈਡੀਕੇਟਡ ਟੂ ਹਿਸ ਕਮਿਊਨਿਟੀ, ਹਿਸ ਰਿਲੀਜਨ, ਹਿਸ। ਔਰ ਅੱਜ ਨਾਲ ਹੀ ਇਹਨਾਂ ਨੇ ਜੋ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਉਪਲਬਧੀਆਂ ਨੇ ਉਹਦੇ ਵਾਸਤੇ ਉੱਥੋਂ ਦੀ ਸੈਨੇਟ ਨੇ ਜੋ ਇੱਥੋਂ ਦੀ ਕਮੇਟੀ ਨੂੰ ਰਿਕੋਜੇਸ਼ਨ ਦਿੱਤੀ ਆ ਔਰ ਰਿਕੋਗਨਾਈਜ਼ ਕਰਦਿਆਂ ਹੋਇਆਂ ਜੋ ਉਹਨਾਂ ਦੀਆਂ ਸੇਵਾਵਾਂ ਨੇ ਉਸ ਦੇ ਪ੍ਰਤੀ ਆਪਣੀ ਸੱਲੀ ਔਰ ਵਧਾਈ ਦਿੱਤੀ ਆ, ਅਸੀਂ ਉਹਦੇ ਵਾਸਤੇ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਬਹੁਤ ਵੱਡੀ ਗੱਲ ਆ ਕਿ ਅਮਰੀਕਾ ਦੀ ਸਰਕਾਰ ਜਿਹੜੀ ਆ ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਕੰਮਾਂ 'ਤੇ ਜਿਹੜੀ ਆ ਉਹ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਵਧਾਈ ਦੇਵੇ ਔਰ ਉਹਨਾਂ ਦੀ ਇਸ ਜਿਹੜੀ ਉਪਲਬਧੀਆਂ ਦੀ ਪ੍ਰੋੜਤਾ ਕਰੇ। ਇਹ ਮੈਂ ਸਮਝਦਾ ਇੱਕ ਆਪਣੇ ਆਪ ਅੰਦਰ ਵੱਡੀ ਉਪਲਬਧੀ ਆ, ਤੋ ਅਸੀਂ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਔਰ ਆਉਣ ਵਾਲੇ ਦਿਨਾਂ ਦੇ ਅੰਦਰ ਅਸੀਂ ਚਾਹਾਂਗੇ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਵੀ ਇਹਨਾਂ ਦੇ ਉੱਤੇ ਇੱਕ ਡਾਕੂਮੈਂਟਰੀ ਬਣਾ ਕੇ ਅਤੇ ਦੁਨੀਆ ਨੂੰ ਦੱਸਾਂਗੇ ਕਿਆ ਇਹਨਾਂ ਦੀ ਵੱਡੀ ਉਪਲਬਧੀ ਆ ਸਿੱਖ ਕਮਿਊਨਿਟੀ ਦੇ ਪ੍ਰਤੀ। ਬਹੁਤ ਬਹੁਤ ਧੰਨਵਾਦ ਸਿਰਸਾ ਜੀ। ਗੁਰਿੰਦਰ ਸਿੰਘ ਖਾਲਸਾ ਜੀ ਵੀ ਸਾਡੇ ਨਾਲ ਨੇ, ਇੱਕ ਵਾਰ ਖਾਲਸਾ ਜੀ ਨਾਲ ਵੀ ਗੱਲ ਕਰਦੇ ਹਾਂ। ਖਾਲਸਾ ਜੀ, ਯੂਨਾਈਟਿਡ ਸਟੇਟਸ ਵਰਗੇ ਦੇਸ਼ ਦੇ ਵਿੱਚ ਸਿੱਖਾਂ ਦੀ ਵੱਖਰੀ ਪਛਾਣ ਬਣਾਈ ਹੈ, ਕਿੰਨਾ ਕੁ ਮੁਸ਼ਕਲ ਰਿਹਾ ਸਭ ਤੋਂ ਪਹਿਲਾਂ? ਦੇਖੋ, ਕੋਈ ਵੀ ਚੀਜ਼ ਹੈ ਜਦੋਂ ਜਿੰਨਾ ਚਿਰ ਅਸੀਂ ਨਹੀਂ ਕਰਦੇ ਉਹਨਾਂ ਚਿਰ ਤੁਹਾਨੂੰ ਮੁਸ਼ਕਲ ਲੱਗਦੀ ਹੈ, ਪਰ ਮੈਂ ਇੱਥੇ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਪ੍ਰਯਾਸ ਸੀਗਾ ਇਹ ਦਾਸ ਨੇ ਸ਼ੁਰੂ ਤਾਂ ਕੀਤਾ, ਪਰ ਇਹ ਦਾਸ ਤੇ ਇਕੱਲੇ ਦਾ ਕੰਮ ਨਹੀਂ ਹੈਗਾ। ਇਹਦੇ ਵਾਸਤੇ 25,000 ਤੋਂ ਜ਼ਿਆਦਾ ਸਾਨੂੰ ਜਿਹੜੀਆਂ ਨੇ ਉਹਦੀਆਂ ਚਾਹੀਦੀਆਂ ਸਨ, ਸਿਗਨੇਚਰਸ, ਉਹਦੀਆਂ ਜਿਹੜੀਆਂ ਪਟੀਸ਼ਨਸ ਚਾਹੀਦੀਆਂ ਸਨ, ਪਰ ਅੱਜ ਜਿਹੜਾ ਸਾਰਾ ਕ੍ਰੈਡਿਟ ਹੈ ਮੈਂ ਉਹਨਾਂ 67,000 ਉਹਨਾਂ ਪਟੀਸ਼ਨਰ ਨੂੰ ਜਾਂਦਾ ਹੈ ਜਿਨ੍ਹਾਂ ਨੇ ਪਟੀਸ਼ਨ ਦੇ ਉੱਤੇ ਸਾਈਨ ਕੀਤੇ, ਰਿਕੁਐਸਟ ਕੀਤੀ। ਸੋ ਆਈ ਡੂ ਨਾਟ ਵਾਂਟ ਟੂ ਟੇਕ ਦਿਸ ਕ੍ਰੈਡਿਟ ਜਸਟ ਮਾਈ ਸੈਲਫ, ਦਿਸ ਇਜ਼ ਡੈਡੀਕੇਟਡ ਟੂ ਆਲ ਦੋ 67,000 ਅਮੈਰੀਕਨਸ ਹੂ ਹੈਲਪ ਅਸ ਟੂ ਮੇਕ ਦਿਸ ਹੈਪਨ। ਔਰ ਜੇਕਰ ਖਾਸ ਤੌਰ 'ਤੇ ਪ੍ਰਕਾਸ਼ ਪੁਰਬ ਦੀ ਗੱਲ ਕਰੀਏ, ਦਿੱਲੀ ਕਮੇਟੀ ਨੂੰ ਵੀ ਰਿਕਗਨਾਈਜ਼ ਕੀਤਾ ਪਰ ਹਾਊਸ ਨੇ, ਔਰ ਜੋ ਸਮਾਗਮ ਚਾਹੇ ਉਹ ਯੂ ਐਸ ਦੇ ਵਿੱਚ ਹੋਏ ਹੋਣ ਚਾਹੇ ਇੰਡੀਆ ਦੇ ਵਿੱਚ ਹੋਏ ਹੋਣ, ਕਿਸ ਤਰ੍ਹਾਂ ਦੇ ਤੌਰ 'ਤੇ ਦੇਖਦੇ ਹੋ? ਕਿਉਂਕਿ ਅੰਤਰਰਾਸ਼ਟਰੀ ਪੱਧਰ 'ਤੇ ਇੱਕ ਜਿਹੜਾ ਉਹਨਾਂ ਨੇ ਆਪਣਾ ਇੱਕ ਸਿੰਬਲ ਸੈੱਟ ਕੀਤਾ ਔਰ ਲੋਕਾਂ ਨੂੰ ਜਿਹੜਾ ਹੈ ਸਿੱਖ ਧਰਮ ਬਾਰੇ ਜਾਣਕਾਰੀ ਪ੍ਰੋਵਾਈਡ ਕਰਵਾਈ ਆ। ਦੇਖੋ ਜੀ, ਅਮਰੀਕਾ ਵਰਗੀ ਧਰਤੀ, ਜੇ ਅਮਰੀਕਾ ਵਰਗੇ ਮੁਲਕ ਨੇ ਇਸ ਗੁਰੂ ਨਾਨਕ ਦੀ ਜਿਹੜੀ ਫਿਲੋਸਫੀ ਹੈ, ਗੁਰੂ ਨਾਨਕ ਦੇ 550 ਸਾਲਾਂ ਦੀ ਜਿਹੜੀ ਸਾਡੀ ਗੁਰਪੁਰਬ ਹੈ ਉਹਨੂੰ ਮਨਾਇਆ, ਇਹ ਆਪਣੇ ਆਪ 'ਚ ਇੱਕ ਹਿਸਟਰੀ ਹੈ। ਇਹ ਨਾ ਕੇਵਲ 10 ਲੱਖ ਅਮੈਰੀਕਨ ਸਿੱਖਾਂ ਵਾਸਤੇ ਹੈ ਬਲਕਿ ਜਿਹੜਾ 30 ਮਿਲੀਅਨ, ਜਿਹੜੇ 3 ਕਰੋੜ ਪੂਰੇ ਵਰਲਡ ਵਾਈਡ ਜਿਹੜੇ ਸਿੱਖ ਨੇ ਉਹਨਾਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਇਹ ਬੜਾ ਹਿਸਟੋਰਿਕ ਮੂਵਮੈਂਟ ਹੈ ਕਿ ਅੱਜ ਅਮਰੀਕਾ ਦੀ ਅਪਰ ਹਾਊਸ ਨੇ, ਸੈਨੇਟ ਨੇ ਇਸ ਨੂੰ ਰਿਕੋਗਨਾਈਜ਼ ਕੀਤਾ, ਪਾਸ ਕੀਤਾ। ਉਸ ਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਜਿਹੜੇ ਵੀ ਸਿੱਖ ਲੀਡਰਸ਼ਿਪ ਅਮਰੀਕਾ 'ਚ ਜਾਂ ਇੰਡੀਆ ਦੇ ਵਿੱਚ ਜਿਨ੍ਹਾਂ ਨੇ ਇਹਦੇ ਵਾਸਤੇ ਅਣਥੱਕ ਕੰਮ ਕੀਤੇ, ਇਸ ਚੀਜ਼
ਨੂੰ ਨੇਪਰੇ ਚੜਾਇਆ, ਉਹਨਾਂ ਨੂੰ ਵੀ ਉਹਨਾਂ ਨੇ ਐਪਰੀਸ਼ੀਏਟ ਕੀਤਾ। ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖਾਸ ਤੌਰ 'ਤੇ ਗੱਲ ਕਰੀਏ, ਕਿਉਂਕਿ ਸਿਰਸਾ ਜੀ ਵੱਲੋਂ ਜਿਸ ਤਰੀਕੇ ਉਹਨਾਂ ਨੂੰ ਵੀ ਜਿਹੜਾ ਹੈ ਉਹ ਰਿਕਗਨਾਈਜ਼ ਕੀਤਾ ਗਿਆ, ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਜੋ ਸਮਾਗਮ ਕਰਵਾਏ ਗਏ, ਉਹਨਾਂ ਸਮਾਗਮਾਂ ਨੂੰ ਕਿਸ ਤਰੀਕੇ ਦੇਖਦੇ ਹੋ? ਦੇਖੋ ਜੀ, ਇਹ ਬਹੁਤ ਹੀ ਅਸੀਂ ਤਾਂ ਸਾਡੇ ਕੋਲ ਕੋਈ ਲਫ਼ਜ਼ ਨਹੀਂ ਇਹਦਾ ਥੈਂਕ ਯੂ ਕਰਨ ਵਾਸਤੇ ਲੀਡਰਸ਼ਿਪ ਦਾ ਕਿ ਉਹਨਾਂ ਨੇ ਇਸ ਨੂੰ ਵੱਡੇ ਲੈਵਲ 'ਤੇ ਬੜੇ ਹਿਸਟੋਰੀ ਕੀਤੇ, ਜਿਵੇਂ ਜਿੱਦਾਂ ਉਹਨਾਂ ਦੱਸਿਆ ਕਿ 550 ਕੀਰਤਨੀਆਂ ਨੇ ਇੱਕ ਤਾਂ ਐਟ ਏ ਟਾਈਮ ਸਟੇਜ ਦੇ ਉੱਤੇ ਕੀਰਤਨ ਕੀਤਾ। ਇਹ ਆਪਣੇ ਆਵਾਜ਼ 'ਚ ਬੜਾ ਹਿਸਟੋਰਿਕ ਮੂਮੈਂਟ ਹੈ, ਇਹ ਜਿਹੜੀਆਂ ਹਿਸਟਰੀਜ਼ ਕ੍ਰੀਏਟ ਹੋ ਰਹੀਆਂ ਨੇ, ਖਾਸ ਕਰਕੇ ਜਿਸ ਤਰ੍ਹਾਂ ਕਿ ਸਿਰਸਾ ਸਾਹਿਬ ਨੇ ਹੁਣੇ ਦੱਸਿਆ ਹੀ ਸੀਗਾ ਕਿ ਦੁਨੀਆਂ ਦੇ ਵਿੱਚ ਕੋਈ ਵੀ ਐਸੀ ਕੌਮ ਨਹੀਂ ਹੈਗੀ ਜਿਹਦਾ ਐਡੇ ਵੱਡੇ ਪੱਧਰ ਦੇ ਉੱਤੇ ਵਰਲਡ ਲੈਵਲ 'ਤੇ ਬਣਾਇਆ ਜਾਏ। ਉਹਦਾ ਕ੍ਰੈਡਿਟ ਇਸ ਤਰ੍ਹਾਂ ਜਾਂਦਾ ਕਿ ਜਿਹੜੀਆਂ ਇੱਥੇ ਲੀਡਰਸ਼ਿਪ ਹੈ ਉਹਦੀ ਕਿੰਨੀ ਉਹਦੇ ਦੀ ਇੰਟਰਸਟ ਸੀਗਾ, ਉਹਦੇ ਨਾਲ ਨਾਲ ਜਿਹੜਾ ਵਰਲਡ ਵਾਈਡ ਪੂਰੀ ਦੁਨੀਆਂ ਦੇ ਵਿੱਚ ਜਿੰਨਾ ਗੁਰੂ ਨਾਨਕ ਨਾਮ ਸਿੱਖ ਬੈਠਾ, ਉਹਨਾਂ ਨੇ ਆਪਣੇ ਤੌਰ ਦੇ ਉੱਤੇ ਹਰ ਸਟੇਟ ਦੇ ਵਿੱਚ ਹਰ ਕੰਟਰੀ ਦੇ ਵਿੱਚ ਜਿਹੜਾ ਜਿੰਨੇ ਵੀ ਸੁਚੱਜੇ ਢੰਗ ਨਾਲ ਮਨਾ ਸਕਦੇ ਸੀਗੇ ਉਹਨਾਂ ਮਨਾਇਆ। ਮੈਨੂੰ ਕੋਲ ਤਾਂ ਇੰਨੇ ਲਫ਼ਜ਼ ਨਹੀਂ ਹੈਗੇ ਕਿਉਂਕਿ ਜਿੰਨਾ ਅਸੀਂ ਸੋਚਦੇ ਸੀ ਉਸ ਤੋਂ ਵੀ ਵੱਧ ਕੀਤਾ। ਇਹਦੇ ਨਾਲ ਨਾਲ ਜਿਹੜਾ ਇੱਥੋਂ ਦੀ ਇੰਡੀਆ ਦੀ ਲੀਡਰਸ਼ਿਪ ਨੇ ਜਿਹੜਾ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਉਹਦੇ ਵਿੱਚ ਦੋਨਾਂ ਕੰਟਰੀਜ਼ ਦੇ ਵਿੱਚ ਦੋਨਾਂ ਹੈੱਡ ਆਫ ਦੀ ਸਟੇਟਸ ਨੇ ਉਹਨੂੰ ਮਨਾਇਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਹਿਸਟਰੀ ਹੈ। ਇੱਕ ਚੀਜ਼ ਜਿਹੜੀ ਉਹਨਾਂ ਨੇ ਖਾਸ ਐਲਾਨ ਕੀਤੀ ਹੁਣ ਕਿ US ਨੇ ਤਾਂ ਤੁਹਾਡੇ ਉੱਤੇ ਡਾਕੂਮੈਂਟਰੀ ਬਣਾਈ ਹੈ, US ਗੌਰਮੈਂਟ ਨੇ ਬਣਾਈ ਹੈ, ਹੁਣ ਦਿੱਲੀ ਗੁਰਦੁਆਰਾ ਕਮੇਟੀ ਵੀ ਡਾਕੂਮੈਂਟਰੀ ਬਣਾਏਗੀ ਤਾਂ ਜੋ ਉਹਨਾਂ ਨੌਜਵਾਨਾਂ ਤੱਕ ਪਹੁੰਚ ਸਕੇ, ਉਹਨਾਂ ਬੱਚਿਆਂ ਤੱਕ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਵਿਦੇਸ਼ਾਂ ਦੇ ਵਿੱਚ ਸਾਨੂੰ ਕਿੰਨਾ ਕੁ ਸੰਘਰਸ਼ ਕਰਨਾ ਪਿਆ। ਦੇਖੋ, ਜਿਹੜੀਆਂ ਡਾਕੂਮੈਂਟਰੀਸ ਨੇ ਜਾਂ ਇਹਦੀਆਂ ਐਵੇਂ ਦੀਆਂ ਚੀਜ਼ਾਂ ਨੇ, ਉਹਦੇ ਨਾਲ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ। ਜਿਹੜਾ ਡਾਕੂਮੈਂਟਸ ਬਣਾਉਣ ਦਾ ਇੱਕੋ ਹੀ ਕੰਮ ਹੁੰਦਾ ਹੈ ਤਾਂ ਕਿ ਅਸੀਂ ਹੋਰ ਆਪਣੇ ਭੈਣ ਭਰਾਵਾਂ ਨੂੰ ਇੰਸਪਾਇਰ ਕਰ ਸਕੀਏ ਕਿ ਦਿਸ ਕੈਨ ਬੀ ਡਨ ਇਫ ਫਿਊ ਇੰਡੀਵਿਜੁਅਲ ਵਿਦ ਅ ਗੁੱਡ ਵਿਦ ਅ ਰਾਈਟ ਐਟੀਚਿਊਡ, ਇਫ ਦੇ ਕੈਨ ਡੂ ਇਟ ਵਾਈ ਕੈਂਟ ਵੀ। ਇਸ ਕਰਕੇ ਇਹ ਆਪਣੇ ਜਿਹੜੇ ਸਿੱਖ ਕੌਮ ਨੂੰ ਜਾਂ ਹੋਰਨਾਂ ਕੌਮਾਂ ਨੂੰ ਵੀ ਇੰਸਪਾਇਰ ਕਰਨ ਵਾਸਤੇ ਵੀ, ਇੱਕ ਤਾਂ ਇਸ ਕਰਕੇ, ਦੂਸਰਾ ਇਹ ਵੀ ਜਿੰਨਾ ਅਸੀਂ ਕੋਈ ਵੀ ਡਾਕੂਮੈਂਟਸ ਬਣਾਉਂਦੇ ਹਾਂ, ਕੋਈ ਕੰਮ ਕਰਦੇ ਹਾਂ, ਉਹਦੇ ਨਾਲ ਸਾਡਾ ਜਿਹੜਾ ਸਿੱਖ ਫਲਸਫਾ ਉਹ ਦੁਨੀਆ ਤੱਕ ਪਹੁੰਚਦਾ। ਇੱਕ ਖਾਲਸਾ ਜੀ, ਲਾਸਟ ਸਵਾਲ ਇਹ ਹੈ, ਪਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਹਟ ਕੇ, ਕਿਉਂਕਿ ਸ਼ਹਾਦਤ ਦੇ ਉਹ ਦਿਨ ਚੱਲ ਰਹੇ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੇ ਉਹ ਨੀਹਾਂ ਦੇ ਵਿੱਚ ਖੜ੍ਹੇ ਹੋ ਕੇ ਕੌਮ ਲਈ ਸ਼ਹਾਦਤ ਦਿੱਤੀ, ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ, ਉਹ ਅੱਜ ਯੰਗਸਟਰਸ ਜਿਹੜੇ ਨੇ ਉਹਨਾਂ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਨੇ, ਕਿਸ ਚੀਜ਼ ਨੂੰ ਕਾਰਨ ਮੰਨਦੇ ਹੋ ਔਰ ਇਹਨਾਂ ਦਿਨਾਂ ਨੂੰ ਕਿਸ ਤਰੀਕੇ ਦੇਖਦੇ ਹੋ? ਦੇਖੋ, ਜੇ ਕੋਈ ਵੀ ਕੌਮ ਜਿਹੜੀ ਆਪਣੇ ਇਤਿਹਾਸ 'ਤੇ ਖਲੋਤੀ ਹੈ, ਉਹ ਕੌਮ ਜਿਹੜੀ ਹੈ ਜ਼ਿਆਦਾ ਟਾਈਮ ਜਿਹੜੀ ਹੈ ਅੱਗੇ ਨਹੀਂ ਪ੍ਰੋਗਰੈਸ ਕਰ ਸਕਦੀ ਜਿਹੜੀ ਕੌਮ ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਹੈ। ਔਰ ਇਤਿਹਾਸ ਨੂੰ ਜ਼ਿੰਦਾ ਰੱਖਣ ਵਾਸਤੇ ਸਾਨੂੰ ਉਹਨਾਂ ਵਾਸਤੇ ਉਹਦੇ ਉੱਤੇ ਹਿਸਟਰੀ ਨੂੰ ਲਾਈਵ ਰੱਖਣ ਵਾਸਤੇ ਅੱਛੀਆਂ ਅੱਛੀਆਂ ਬੁੱਕਸ ਲਿਖੀਆਂ ਜਾਣ, ਹਰ ਭਾਸ਼ਾ 'ਚ ਲਿਖੀ ਜਾਣ, ਜਿਹੜੀਆਂ ਡਾਕੂਮੈਂਟਰੀਜ਼ ਨੇ, ਹੋਰ ਜਿਹੜੇ ਪ੍ਰੋਗਰਾਮ ਨੇ, ਉਹ ਨਾ ਕੇਵਲ ਪੰਜਾਬੀ 'ਚ ਬਲਕਿ ਦੁਨੀਆ ਦੀ ਹਰ ਭਾਸ਼ਾ ਦੇ ਵਿੱਚ ਉਹਨਾਂ ਨੂੰ ਪਹਿਲਾਂ ਤਾਂ ਬਣਾਇਆ ਜਾਏ, ਫਿਰ ਉਹਦਾ ਪ੍ਰਸਾਰ ਕੀਤਾ ਜਾਏ। ਜੇ ਮੇਰੀ ਤਾਂ ਹੱਥ ਜੋੜ ਕੇ ਸਾਰੀ ਕੌਮ ਨੂੰ ਇਹੀ ਬੇਨਤੀ ਹੈ ਕਿ ਜਿੰਨਾ ਚਿਰ ਤੱਕ ਅਸੀਂ ਆਪਣੇ ਸਿੱਖ ਧਰਮ 'ਚ ਪਰਿਪੱਕ ਨਹੀਂ ਹੈਗੇ, ਜੇ ਆਪਣੇ ਧਰਮ ਦੀ ਇਹੀ ਰਿਸਪੈਕਟ ਨਹੀਂ ਕਰਦੇ, ਅਸੀਂ ਹੋਰ ਕਿਸੇ ਧਰਮ ਦੀ ਵੀ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਆਪ ਖੁਦ ਬੀ ਦਾ ਚੇਂਜ ਵੀ ਵਾਂਟ ਟੂ ਸੀ, ਜੇ ਅਸੀਂ ਆਪਣੇ ਕੌਮ ਦੀ, ਆਪਣੇ ਧਰਮ ਦੀ, ਆਪਣੇ ਕਮਿਊਨਿਟੀ ਦੀ ਰਿਸਪੈਕਟ ਕਰਾਂਗੇ, ਸੇਵਾ ਕਰਾਂਗੇ, ਤਾਂ ਹੀ ਉਹੀ ਰਿਸਪੈਕਟ ਅਤੇ ਸੇਵਾ ਭਾਵਨਾ ਅਸੀਂ ਦੂਜੀ ਕੌਮਾਂ ਵਾਸਤੇ ਵਿੱਚ ਸ਼ੋਅ ਕਰ ਸਕਾਂਗੇ। ਬਹੁਤ ਬਹੁਤ ਧੰਨਵਾਦ ਸਰ। ਸੋ ਸਰਦਾਰ ਗੁਰਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਸਾਫ਼ ਤੌਰ 'ਤੇ ਕਿਹਾ ਕਿ ਆਪਣੇ ਧਰਮ ਦੀ ਰਿਸਪੈਕਟ ਔਰ ਉਸਦਾ ਜਿਹੜਾ ਉਸਦੇ ਵਿੱਚ ਪੱਕੇ ਹੋਣਾ ਸਭ ਤੋਂ ਜ਼ਰੂਰੀ ਹੈ, ਤਾਂ ਹੀ ਜਿਹੜਾ ਹੈ ਉਹ ਬਾਕੀ ਧਰਮਾਂ ਦੀ ਅਸੀਂ ਜਿਹੜੀ ਆ ਰਿਸਪੈਕਟ ਕਰ ਸਕਦੇ ਹਾਂ। ਕੈਮਰਾ ਪਰਸਨ ਰਾਮ ਬਹਾਦਰ ਦੇ ਨਾਲ ਜਸਮੀਤ ਸਿੰਘ, PTC ਨਿਊਜ਼, ਦਿੱਲੀ।